सत श्री अकाल स्टूडेंट्स, स्वागत है आप सब का अपने यूट्यूब दे इस चैनल दे उपर। ते सब तो पहला आपां इस वीडियो दे विच जिहड़ी अज गल करांगे वो आपां तुहाडे नाल सांझी करदे आ, तुहाडे सामने शो भी हो रहा है कि मास्टर कैडर मैथ दी मैरिट दे उपर असीं जिहड़ी गल करांगे कि मैरिट घट किन्नी जाऊगी। देखो इहदे विच एक वीडियो मैं पहला भी डिस्कस कीती सी कि एसटीमेटेड कट ऑफ किन्नी जाएगी, ते उस दे नाल अज जिहड़ा है मैं विद प्रूफ जिहड़ियां है कुछ चीज़ां तुहाडे नाल करांगा सांझियां कि मैरिट घट क्यों जा सकती है, मैरिट घट जाण दे की चांसिज ने। सब तो पहली चीज़ तो यही है कि तुसी तुहाडा एग्जाम जिहड़ा है वह देता है, सो हुण तुसी जिहड़ा है रिलैक्स रहो ते अपनी लिस्टां दी जिहड़ी उह वेट करो, मैरिट जिहड़ी उह बिल्कुल बखूबी जिहड़ी उह घट जाएगी, इस दे विच कोई भी शक नहीं है। सो आओ फिर भी असी जिहड़ी है कुछ चीज़ां सांझियां करते हैं। मैं इत्थे तुहाडे सामने एक डाटा जिहड़ा पेश करांगा जिहदे नाल तुहानू खुद एहसास होएगा कि मैरिट घट जाएगी ही जाएगी। देखो इत्थे मैं तुहाडे सामने जो डाटा शो कर रहा, देखो जिहड़ा ए वाला डाटा है जिहड़ी तुहाडे सामने ए है, ए 4161 पोस्टां ने जिहड़ियां तुसीं हुण एग्जाम दित्ता है, ए उस दीआं पोस्टां दा वेरवा है जी। उस तो बाद जिहड़ा आ वाला वेरवा है ये है जी 598 पोस्टां जिहड़ियां कि बैकलॉग दीआं निकलियां होईआं ने, 4161 प्लस 598 इन्हां दोनों पोस्टों का पेपर जिहड़ा हुण इकट्ठा होया। तो जिहड़ियां तुसीं आह पोस्टां देख रहे हो नीचे ए वालियां पोस्टां ने जी 3704 दीआं। कई बच्चे 3704 दे विच पुराना नोटिफिकेशन कढ के लिआउंदे ने जिस दे विच 450 वैकेंसी सी, उस तो बाद फिर ये इन्नियां होईआं। ये जिहड़ा नोटिस है जी ये 10 अगस्त 2020 दा है, 10 अगस्त 2020 दा जिहड़ा ये नोटिस है, तो उदो जिहड़ियां एग्जैक्ट मतलब 3704 की जिहड़ी भर्ती है वो इस नोटिफिकेशन के अकॉर्डिंग हुई है। कोई भी पुराना नोटिफिकेशन जिहदे विच पोस्टां तुहानू जनरल दीआं 300 दे करीब दिखदी होणगीआं वो नोटिफिकेशन गलत सी 3704 दा, उस तो बाद रिवाइज़ होकर यह बिल्कुल लास्ट नोटिफिकेशन है 3704 का जिस दे अकॉर्डिंग भर्ती हुई सी। तो सब तो पहला असी जिहड़ा है इस दे विच आई देखांगे कि असी प्रोपर डाटा डिस्कस करांगे कि किवें जिहड़ी है मैरिट सानू लगती है कि घट जाएगी या मैनू लगती है। देखो मैं इत्थे दोबारा लिख दिंदा, ये 4161 का नोटिस है जी, तो यह नोटिस जिहड़ा है 598 का है, और आवला जिहड़ा नोटिस है जी ये 3704 का है। देखो हुण कुछ बच्चे कहिंदे ने जी मैरिट घट क्यों जाएगी, मैं तुहानू इत्थे स्पष्ट कर दिया। इत्थे देखो 912 पोस्टां 4161 दे विच निकलियां ने, 964 पोस्टां 3704 वेले निकलियां सी जी। बड़े ध्यान नाल चीज़ां नू देखिया जी। हुण देखो जिहड़ियां 4161 दे विच जनरल दी पोस्ट है वह है जी 342, तो इत्थे तुसीं देखो जनरल दीआं पोस्टां सी 151। बड़े ध्यान नाल देखो किन्ना वड्डा फर्क है, भावें पोस्टां देखण नूं उदों 964 लगदियां सी पर 3704 वेले जनरल दे हिस्से केवल 151 पोस्टां सी, ठीक है जी। उस तो इलावा भी मैं तुहाडे नाल होर एक डाटा डिस्कस करांगा, उदों जिहड़ियां ने जनरल दे एक्स सर्विसमैन दीआं पोस्टां 173 सीगियां। मैं इत्थे तुहानूं दस दिया चाहे जनरल है चाहे BC है, जिहड़ियां भी साबका फौजियां दीआं पोस्टां हुंदियां जेकर वो खाली बच जाण तां वह डी रिजर्व हो जांदियां, यानी कि जिहड़ियां जनरल दीआं ने जनरल नूं मिल जांदियां, BC वाले ने BC नूं मिल जांदियां ने। सो जिवें इत्थे पछड़ियां श्रेणियों में 27 सीगियां उदों साबका फौजियां दीआं, इस सेम चीज़ नाल SC MND BSC RND सारियां दीआं हुंदियां। सो 4161 दे विच वी तुसीं देखोगे कि जनरल एक्स सर्विसमैन दीआं 70 पोस्टां ने, BC एक्स सर्विसमैन 19 ने, SC दीआं 20 ने, एक SC MND दीआं 19 ने, यह सारियां पोस्टां एक्स सर्विसमैन दीआं यह खाली रह जाणगीआं। उहदा कारण की है, देखो उहदा पहला कारण तां यह है कि जिन्ना भी एक्स सर्विसमैन सीगा वह तकरीबन 3704 विच सारा ही लग गया। 3704 दे विच पंजाब दा वह सारा एक्स सर्विसमैन जिसने BED करके टैट क्लीयर करके रख्या होया सी 3704 विच सारे ही लग गए। तो उस तो बाद तुसी देखो कि इस पेपर दे विच किन्ना को गैप रह गया होएगा, जिवें देखो SC दीआं 2392 की भर्ती पहला हो चुकी है, बैकलॉग भर्ती जिसनों असी कहने हैं। सो उस दे विच सारा एक्स सर्विसमैन फिर लग गया, जिहड़ा भी कोई बनया होएगा तो एक्स सर्विसमैन जो बचता है वह जनरल का BC का बचता होएगा। फिर तुसी देखो 598 दीआं पोस्टां फिर दुआरे आई हैं जिस दे विच जनरल एक्स सर्विसमैन दी 58 पोस्टां ने, BC एक्स सर्विसमैन दी 44 पोस्टां ने, फ्रीडम फाइटर ने, फिजिकल हैंडीकैप ने, तो जनरल स्पोर्ट्स दी पोस्टां भी 56 ने, यानी कि कुल 228 पोस्टां दे उपर 4161 दे नाल ये पेपर फिर होया है। तो जिन्नियां भी ये पोस्टां ने जनरल एक्स सर्विसमैन SC MND BR&O BC एक्स सर्विसमैन इन्होंने इस फार्म नूं भी नाल भरिया होया, और
ਜ਼ਿਆਦਾਤਰ ਚਾਂਸਿਸ ਇਹ ਰਹਿੰਦੇ ਨੇ ਕਿ ਉਹ ਇੱਕ ਪਾਸੇ ਹੀ ਜਾਂਦੇ ਨੇ, ਤਾਂ ਉਹਨਾਂ ਨੂੰ ਫਾਇਦਾ ਵੀ ਇਸੇ ਪੋਸਟ ਦੇ ਵਿੱਚ ਜਾਣ ਦਾ ਹੋਏਗਾ 598 ਵਾਲੀ ਵੈਕੈਂਸੀ ਦਾ, ਕਿਉਂਕਿ ਉਹਨਾਂ ਦੀ ਆਪਣੀ ਅਲੱਗ ਇੱਕ ਭਰਤੀ ਹੈ ਅਤੇ ਉਸ ਦੇ ਵਿੱਚ ਚਲੇ ਜਾਣਗੇ, ਔਰ ਉਹਨਾਂ ਨੂੰ ਜਾਣ ਦਾ ਫਾਇਦਾ ਵੀ ਹੈ। ਮੈਂ ਪਰਸਨਲੀ ਰਿਕਮੈਂਡ ਕਰਾਂਗਾ ਕਿ ਉਹ ਇਹਨਾਂ ਪੋਸਟਾਂ ਦੇ ਵਿੱਚ ਹੀ ਜਾਣ। ਠੀਕ ਹੈ ਜੀ, ਜਿਵੇਂ ਉਦੋਂ ਐਕਸ ਸਰਵਿਸਮੈਨ ਦੀਆਂ ਪੋਸਟਾਂ ਬਚ ਕੇ ਜਨਰਲ ਨੂੰ ਡੀ ਰਿਜ਼ਰਵ ਹੋਈਆਂ, ਅਤੇ ਤੁਸੀਂ ਦੇਖੋ 151 ਸੀਟਾਂ ਜਨਰਲ ਦੀਆਂ ਸੀਗੀਆਂ, ਮੰਨ ਲਓ ਇਸ ਦੇ ਵਿੱਚੋਂ 110 ਦੇ ਕਰੀਬ ਸੀਟਾਂ ਡੀ ਰਿਜ਼ਰਵ ਹੋ ਕੇ ਜਨਰਲ ਨੂੰ ਮਿਲ ਗਈਆਂ, ਤਾਂ ਵੀ ਕਿੰਨੀਆਂ ਸੀਟਾਂ ਮਿਲੀਆਂ ਜੀ? 261 ਹੋਈਆਂ ਟੋਟਲ ਮਿਲਾ ਕੇ। ਅਤੇ 261 ਪੋਸਟਾਂ ਦੇ ਉੱਪਰ ਤੁਸੀਂ ਦੇਖੋ ਪੇਪਰ ਵੀ ਸੌਖਾ ਸੀ 3704 ਦਾ, ਔਰ ਫਿਰ ਵੀ 261 ਪੋਸਟਾਂ ਦੇ ਉੱਪਰ ਵੀ ਜਨਰਲ ਕਰਦੇ ਕਰਾਉਂਦੇ 116 ਦੇ ਉੱਤੇ ਆ ਡਿੱਗੀ। ਐਤਕੀ ਪੇਪਰ ਵੀ ਔਖਾ ਹੈ, ਯਾਨੀ ਕਿ ਜੇਕਰ ਲਾਸਟ ਟਾਈਮ ਮੈਰਿਟ ਅਸੀਂ 116 ਦੇਖਦੇ ਹਾਂ, ਤਾਂ ਐਤਕੀ ਪੇਪਰ ਔਖਾ ਹੋਣ ਦੇ ਕਾਰਨ ਜੇਕਰ ਉਨੀਆਂ ਹੀ 261 ਪੋਸਟਾਂ ਹੀ ਮਿਲਦੀਆਂ ਤਾਂ ਮੈਰਿਟ ਅਸੀਂ ਵੈਸੇ 110 'ਤੇ ਦੇਖਦੇ ਸੀ। ਪਰ ਰਹਿੰਦੀ ਖੁੰਦੀ ਜਿਹੜੀ ਕਸਰ ਹੈ ਉਹ ਪਹਿਲਾਂ ਹੀ ਇੱਥੇ 342 ਪੋਸਟਾਂ ਨੇ, ਔਰ ਜਦੋਂ ਜਨਰਲ ਐਕਸ ਸਰਵਿਸਮੈਨ ਦੀਆਂ 70 ਪੋਸਟਾਂ ਦੇ ਵਿੱਚੋਂ ਮਸਾਂ ਹੀ 15 ਜਾਂ 20 ਫਿਲ ਹੋਣਗੀਆਂ, ਜਿਹਦੇ ਵਿੱਚੋਂ 50 ਫੇਰ ਜਨਰਲ ਦੇ ਹਿੱਸੇ ਆਉਣਗੀਆਂ, ਉਹ ਹੋ ਜਾਣਗੀਆਂ ਜੀ 392। ਉਸ ਤੋਂ ਬਾਅਦ ਹੋਰ ਜਨਰਲ ਸਪੋਰਟਸ ਦੀਆਂ ਜਿਹੜੀ 22 ਪੋਸਟਾਂ ਨੇ ਉਹ ਸਾਰਾ ਸਪੋਰਟਸਮੈਨ ਇੱਥੇ ਲੱਗੇਗਾ 56 ਪੋਸਟਾਂ 'ਚ, ਸਾਰੀਆਂ ਪੋਸਟਾਂ ਖਾਲੀ ਬਚਣਗੀਆਂ। ਸੋ 392 ਦੇ ਵਿੱਚ 20 ਹੋਰ ਜੋੜ ਦਿਉ ਤਾਂ 410 412 ਦੇ ਕਰੀਬ ਵੈਕੈਂਸੀ ਜਿਹੜੀ ਹੈ ਉਹ ਕੇਵਲ ਔਰ ਕੇਵਲ ਜਰਨਲ ਦੇ ਹਿੱਸੇ ਆਏਗੀ। ਜੇਕਰ ਮੈਂ ਜਰਨਲ ਵਰਡ ਵੀ ਇੱਥੇ ਯੂਜ਼ ਨਾ ਕਰਾਂ ਤਾਂ ਮੈਂ ਇੱਥੇ ਕਹਾਂਗਾ ਕਿ ਓਪਨ ਦੇ ਵਿੱਚ ਜਿਹੜੀਆਂ ਸੀਟਾਂ ਨੇ ਉਹ ਕੇਵਲ 342 ਰਹਿਣਗੀਆਂ। ਇਸ ਤੋਂ ਇਲਾਵਾ ਜਿਹੜੀਆਂ 70 ਸੀਟਾਂ ਔਰ ਪਲੱਸ 20 ਸੀਟਾਂ ਐਕਸ ਸਰਵਿਸਮੈਨ ਔਰ ਸਪੋਰਟਸ ਵਿੱਚੋਂ ਨਿਕਲ ਕੇ ਆਉਣਗੀਆਂ, ਇਹ 90 ਜਿਹੜੀਆਂ ਪੋਸਟਾਂ ਨੇ ਇਹ ਨਿਰੋਲ ਜਰਨਲ ਨੂੰ ਮਿਲਣਗੀਆਂ। ਜਿਵੇਂ ਕਿ 3704 ਦੇ ਵਿੱਚ ਹੋਇਆ ਸੀ ਕਿ 151 ਪੋਸਟਾਂ ਤੱਕ ਤਾਂ ਓਪਨ ਦੀ ਲਿਸਟ ਆਈ ਸੀ, ਬਟ ਉਸ ਤੋਂ ਬਾਅਦ ਜਦੋਂ ਡੀ ਰਿਜ਼ਰਵ ਹੋ ਕੇ 110 ਪੋਸਟਾਂ ਆਈਆਂ ਸੀ ਅਤੇ ਸਪੋਰਟਸ ਦੀਆਂ ਪੋਸਟਾਂ ਜਿਹੜੀਆਂ ਹੈ ਉਹ ਨਿਕਲ ਕੇ ਆਈਆਂ ਸੀ 50 ਤੱਕ, 150 ਦੇ ਕਰੀਬ ਪੋਸਟਾਂ ਜਿਹੜੀਆਂ ਨੇ ਉਹ ਕੇਵਲ ਔਰ ਕੇਵਲ ਜਰਨਲ ਨੂੰ ਮਿਲੀਆਂ। ਇਸੇ ਕਰਕੇ ਜਰਨਲ ਦੀ ਜਿਹੜੀ ਪਹਿਲੀ ਲਿਸਟ ਉਹ 126 'ਤੇ ਆਈ, ਅਤੇ ਉਸ ਤੋਂ ਬਾਅਦ ਜਿਹੜੀ ਨੈਕਸਟ ਲਿਸਟ ਹੈ ਉਸ ਦੇ ਵਿੱਚ 10 ਨੰਬਰ ਨੀਚੇ ਆ ਗਈ, 116 ਤੱਕ ਆ ਗਈ ਜਰਨਲ ਇਕੱਲੀ। ਸੋ ਜਦੋਂ ਸੀਟਾਂ ਡੀ ਰਿਜ਼ਰਵ ਹੋ ਕੇ ਮਿਲਦੀਆਂ ਨੇ ਉਦੋਂ ਜਿਹੜਾ ਫਾਇਦਾ ਹੈ ਉਸ ਕੈਟਾਗਰੀ ਨੂੰ ਮਿਲਦਾ ਹੈ, ਸੋ ਇੱਥੇ ਵੀ ਇਹ ਫਾਇਦਾ ਜਿਹੜਾ ਹੈ ਇਹਨਾਂ ਨੂੰ ਮਿਲੇਗਾ। ਸੋ ਉਮੀਦ ਕਰਦਾ ਤੁਹਾਨੂੰ ਇਹ ਸਾਰੀ ਜਿਹੜੀ ਥਿਊਰੀ ਹੈ ਉਹ ਸਮਝ ਆਈ ਹੋਏਗੀ। ਮੈਂ ਬਿਲਕੁਲ ਤੱਥਾਂ 'ਤੇ ਗੱਲ ਕਰ ਰਿਹਾ, ਤਾਂ ਪਹਿਲੀ 342 ਤੱਕ ਓਪਨ ਦੀ ਲਿਸਟ ਬਣੇਗੀ, ਔਰ ਓਪਨ ਦੇ ਵਿੱਚ ਵੀ ਇਹ ਮੰਨਿਆ ਜਾ ਰਿਹਾ ਜਿਹੜੀ ਮੈਰਿਟ ਅਸੀਂ ਪਹਿਲਾਂ ਦੱਸੀਏ ਕਿ ਮੈਰਿਟ ਜਿਹੜੀ ਬਹੁਤ ਹੀ ਜ਼ਿਆਦਾ ਨਹੀਂ ਜਾਏਗੀ, 105 ਕੁ ਦੇ ਕਰੀਬ ਅਰਾਊਂਡ ਜਿਹੜੀ ਉਹ ਰਹੇਗੀ 342 ਪੋਸਟਾਂ ਤੱਕ। ਉਸ ਤੋਂ ਬਾਅਦ ਜਦੋਂ ਡੀ ਰਿਜ਼ਰਵ ਹੋ ਕੇ ਆਉਣਾ ਸ਼ੁਰੂ ਹੋਏਗਾ ਤਾਂ ਉਹ ਮੈਕਸੀਮਮ 101 102 ਤੱਕ ਵੀ ਜਾ ਸਕਦੀ, ਕਿਉਂਕਿ ਇੱਥੇ ਭੀੜ ਬਹੁਤ ਜ਼ਿਆਦਾ ਹੈ। 105 ਵੀ ਮੈਂ ਆਮ ਕਹਿ ਰਿਹਾ, ਹੋ ਸਕਦਾ ਇਹ ਥੋੜ੍ਹੀ ਬਹੁਤ ਉੱਪਰ ਨੀਚੇ ਵੀ ਹੋ ਜਾਏ। ਸੇਮ ਇਹ ਸਾਰੀ ਦੀ ਸਾਰੀ ਚੀਜ਼ ਜਿਹੜੀ ਵਾਪਰੇਗੀ। ਇੱਕ ਚੀਜ਼ ਤੁਸੀਂ ਜਿਹੜੀ ਵਾਰ ਵਾਰ ਕਹਿੰਦੇ ਹੋ, ਮੈਂ ਫਿਰ ਤੁਹਾਡੇ ਅੱਗੇ ਕਹਿ ਰਿਹਾ ਕਿ ਇਹ ਪੋਸਟਾਂ 964 ਔਰ 912 ਦਾ ਫਰਕ ਧਿਆਨ ਨਾਲ ਸਮਝੋ। ਉਦੋਂ 964 ਪੋਸਟਾਂ ਹੋਣ ਦੇ ਬਾਵਜੂਦ ਵੀ ਜਨਰਲ ਬੀ ਸੀ ਨੂੰ ਪੋਸਟਾਂ ਬਹੁਤ ਘੱਟ ਮਿਲੀਆਂ, ਅਤੇ ਇੱਥੇ 912 ਪੋਸਟਾਂ ਦੇ ਵਿੱਚ ਵੀ ਜਨਰਲ ਬੀ ਸੀ ਦੀਆਂ ਪੋਸਟਾਂ ਡਬਲ ਹੀ ਨਹੀਂ, ਮਤਲਬ ਟ੍ਰਿਪਲ ਪੋਸਟਾਂ ਜਿਹੜੀਆਂ ਨੇ। ਤੁਸੀਂ ਦੇਖੋ ਇੱਥੇ 151 ਨੇ ਔਰ ਉੱਥੇ ਉਹ 450 ਦੇ ਕਰੀਬ ਜਨਰਲ ਦੇ ਹਿੱਸੇ ਆ ਜਾਣਗੀਆਂ। ਸੋ ਕਹਿਣ ਦਾ ਮਤਲਬ ਇਹ ਬਿਲਕੁਲ ਟ੍ਰਿਪਲ ਜਿਹੜਾ ਕੰਮ ਹੈ ਉਹ ਹੋਇਆ ਹੋਇਆ, ਟ੍ਰਿਪਲ। ਇਸ ਕਰਕੇ ਜਿਹੜੀ ਮੈਰਿਟ ਹੈ ਉਹ ਬਹੁਤ ਡਾਊਨ ਜਾਏਗੀ। ਤੁਸੀਂ ਸਿਰਫ ਇਹ ਨਾ ਦੇਖੋ ਕਿ ਉਦੋਂ 964 ਪੋਸਟਾਂ ਸੀ, ਇਸ ਕਿ 912 ਪੋਸਟਾਂ ਨੇ ਔਰ ਪੇਪਰ ਵੀ ਔਖਾ ਸੀ, ਤਾਂ ਮੈਰਿਟ ਕਿੰਨੀ ਕੁ ਡਾਊਨ ਚਲੀ ਜਾਏਗੀ। ਮੰਨ ਲਓ ਅਸੀਂ ਇਹ ਮੰਨ ਕੇ ਚੱਲੀਏ ਕਿ ਐਤਕੀ ਵੀ ਮੈਰਿਟ 116 ਚਲੀ ਜਾਏਗੀ, ਪਰ ਐਤਕੀ ਪੇਪਰ ਵੀ ਔਖਾ ਸੀ ਔਰ ਪੋਸਟਾਂ ਵੀ ਟ੍ਰਿਪਲ ਨੇ, ਇਸ ਕਰਕੇ ਮੈਰਿਟ ਇੰਨੀ ਨਹੀਂ ਰਹੇਗੀ। ਚਾਹੇ ਪੇਪਰ ਦਾ ਲੈਵਲ 3704 ਜਿੰਨਾ ਵੀ ਹੁੰਦਾ ਤਾਂ ਵੀ ਇਸ ਮੈਰਿਟ ਨੇ 116 ਨਹੀਂ ਜਾਣਾ ਸੀ, ਕਿਉਂਕਿ ਪੋਸਟਾਂ ਟ੍ਰਿਪਲ ਹੋ ਚੁੱਕੀਆਂ ਨੇ। ਕਿਉਂਕਿ ਪੇਪਰ ਦੇ ਸੌਖੇ ਔਖੇ ਦਾ ਵੀ ਫਰਕ ਹੈ ਔਰ ਪੋਸਟਾਂ ਜ਼ਿਆਦਾ ਹੋਣ ਦਾ ਵੀ ਫਰਕ ਹੈ। ਸੋ ਇੱਥੇ ਪੋਸਟਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਨੇ 4161 ਦੇ ਵਿੱਚ ਮੈਥ ਵਾਲਿਆਂ ਦੇ ਲਈ। ਸੋ ਇਸ ਚੀਜ਼ ਨੂੰ ਬੜੇ ਧਿਆਨ ਨਾਲ ਸਮਝਣਾ। ਉਮੀਦ ਕਰਦਾ ਤੁਹਾਨੂੰ ਚੀਜ਼ਾਂ ਸਮਝ ਆਈਆਂ ਹੋਣਗੀਆਂ ਕਿ ਮੈਰਿਟ ਘੱਟ ਜਾਣ ਦਾ ਕਾਰਨ ਕੀ ਹੈ। ਜੇਕਰ ਕੁਛ ਬੱਚੇ ਕਹਿੰਦੇ ਨੇ ਨਹੀਂ ਨਹੀਂ ਜੀ, ਬੱਚੇ ਬਹੁਤ ਜ਼ਿਆਦਾ ਪੜ੍ਹੇ ਨੇ, ਉਨੀ ਕੁ ਮੈਰਿਟ ਤਾਂ ਫਿਰ ਵੀ ਜਾਏਗੀ, 116 ਜਾ ਸਕਦੀ ਹੈ, ਤਾਂ ਚਲੋ ਅਸੀਂ ਮੰਨ ਲਿਆ ਕਿ 116 ਮੈਰਿਟ ਚਲੀ ਜਾਏਗੀ। ਪਰ ਇਸ ਦੇ ਨਾਲ ਹੀ ਜਦੋਂ ਪੋਸਟਾਂ ਟ੍ਰਿਪਲ ਨੇ ਤਾਂ ਅਸੀਂ ਇਹ ਮੰਨ ਕੇ ਚੱਲ ਸਕਦੇ ਹਾਂ ਕਿ ਮੈਰਿਟ ਜਿਹੜੀ 110 ਤੋਂ ਲੈ ਕੇ 105 ਤੱਕ ਜਿਹੜੀ ਉਹ ਜਰਨਲ ਦੀ ਜ਼ਰੂਰ ਜਾ ਕੇ ਖੜੇਗੀ। ਇਸ ਤੋਂ ਉੱਪਰ ਜਿਹੜੀ ਉਹ ਜਾਣ ਦਾ ਸਵਾਲ ਪੈਦਾ ਨਹੀਂ ਹੁੰਦਾ, ਇਸ ਤੋਂ ਨੀਚੇ ਹੀ ਜਾਏਗੀ, ਇਹ 100% ਸ਼ੋਰਟੀ ਨਾਲ ਕਿਹਾ ਜਾ ਸਕਦਾ। ਉਮੀਦ ਕਰਦਾ ਕਿ ਤੁਹਾਨੂੰ ਇਹ ਚੀਜ਼ ਜਿਹੜੀ ਆ ਉਹ ਸਮਝ ਆਈ ਹੋਏਗੀ। ਬਾਕੀ ਤੁਹਾਡੇ ਆਪਣੇ ਵਿਊਜ਼ ਨੇ, ਦੇਖੋ ਲਿਸਟਾਂ ਆ ਜਾਣਗੀਆਂ, ਇਸ ਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ, ਪਰ ਫਿਰ ਵੀ ਤੁਹਾਡੀ ਕੁਛ ਕੁ ਸ਼ੰਕਾ ਜਿਹੜੀ ਹੈ ਸ਼ਾਂਤ ਕਰਨ ਦੇ ਲਈ ਇਹ ਸਾਰਾ ਡਾਟਾ ਤੁਹਾਡੇ ਸਾਹਮਣੇ ਰੱਖਿਆ ਗਿਆ। ਉਮੀਦ ਕਰਦੇ ਹਾਂ ਚੀਜ਼ਾਂ ਤੁਹਾਨੂੰ ਸਮਝ ਆਈਆਂ ਹੋਣਗੀਆਂ, ਅਤੇ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਦੇ ਲਈ ਅਤੇ ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਦੇ ਲਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ,
लाइक जरूर करा जे, चैनल नू सबसक्राइब जरूर करो, तो धन्यवाद, थैंक यू वेरी मच आप सब का। तो हुण आओ जी नैक्सट वीडियो दे विच असी कुछ वधिया लैके तुहाडे सामने फिर हाजिर होवांगे। धन्यवाद, थैंक यू वेरी मच।